हेलो एवरीवन, सुखमिंदर की जिंदगी में एक बार फिर तो थोड़ा स्वागत है। गुरु नानक देव यूनिवर्सिटी वेरका कॉलेज के बने ब्लॉग नूं तुसी सारयां ने बहुत प्यार दिता ते बहुत सारे नवे सबसक्राइबर जुड़े ने उस वीडियो तो बाद तुहाडा सब का बहुत बहुत धन्यवाद। नवे सबसक्राइबरस का बहुत बहुत स्वागत। अवल दे फेस नूं देख के तुहानूं कुछ अंदाजा लग रहा है? अवल आ गया उही टाइम। फाइनली वो दिन आ गया आ जदों अवल दी 7 महीनों की स्ट्रगल जिहड़ी आ खत्म हुई आ। अज असी लैन जा रहे हैं बुलेट की डिलीवरी। अवल ने बुलेट ली मैनू लगता कि 7 महीने पहला स्ट्रगल शुरू की थी। ज़्यादा हो गए। अवल नू डेट भी याद आ कि कदों ने पहली बारी बुलेट की गल की सी ते उस तो बाद कॉन्सटेंटली रिमाइंड कराउंदा रहा हर अल्टरनेट डे ते भी पापा बुलेट लैना आ। अवल कैड़ी डेट सी ओ? 27 नवंबर 2020। 9 महीने हो गए। चलो फाइनली मम्मा पापा मन्ने दे सही भावें हुण बर्थडे ते चलो गिफ्ट ही मिल रहा है बुलेट। ए पर्टिकुलर डेट आपां इसलिए चूज की सी क्योंकि अवल दा बर्थडे आ इस वीक विच, तां अवल नू आपां एक दो दिन पहले ही लै देन लगे हाँ ताकि बर्थडे वाले दिन जिहड़ा आ ओह अवल बुलेट ते जावे अपने दोस्तों नू पार्टी देन। बस एक अद्धे मिनट तक आपां शोरूम पहुँचने वाले हाँ। शोरूम वालियां नू आपां अलर्ट करता सी भी अज असीं डिलीवरी लैनी हैगी आ, तां बाकी जिहड़ा आ हुण तुहानू उत्थे जा के दिखाउने आ ते सरप्राइज। अहीं बाइक लै के जानी आए तां मीं आई जाण दिया, हुण बारिश शुरू हो गई आ, बाइक लै के जानी आ शायद। चलो जदों तक डिलीवरी लैनी आ तुरना आ उदों तक हट ही जावे, तां बाकी ओह सरप्राइज भी रिवील हो जूगा हुणे कि आपां किहड़ी बाइक बुक कीती सी। सो मिलते हैं जी शोरूम के अंदर। हुण आपां पहुँच गए जी शोरूम, हुण तां लै के चलते हैं अंदर। मीह भी पई जांदा आ, धुप भी निकली आ, परमात्मा भी खुश आ कि वालों बुलेट मिल गया आ, मिल रहा आ। दिस इज़ अवल्स चॉइस। अवल ने जानबूझ के बाइक लई है क्योंकि उन्होंने स्टैंडर्ड ही पसंद सी। जो स्टैंडर्ड है वो 3 बाइक्स है, एक बेसिक है, एक स्टैंडर्ड है, तो एक स्टैंडर्ड विद सैल्फ है। पर अवल ने चूज़ की है जी बाइक विदाउट सैल्फ क्योंकि जिवें मैं तुहानूं पहला भी दस्या सी कि इहदा इह मनना है भी बुलेट असली उही है जिदा सैल्फ नहीं हैगा, तो जिहड़ा सिर्फ स्टार्ट होवे। यस, जिहड़ा किक ना स्टार्ट होवे। बाइक जिहड़ी है रेडी हो रही है, 20-25 मिनट च रेडी होकर साडे को पहुँच जाएगी। जदों तक बाइक नहीं आउंदी उदों तक लैट्स एक्सप्लोर एवरी नुक एंड कॉर्नर ऑफ दिस शोरूम। एक्सेसरीज भी काफ़ी रेंज हैगी है इन्हां कोल, की रिंग्स ने, शेड्स ने, ईवन शूज तक हैगे ने। सो इधर जैकेट्स, बूट्स। ਪਹਿਲਾਂ ਮੈਨੂੰ ਐਂ ਲੱਗਿਆ ਵੀ ਬੰਦਾ ਹੀ ਖੜਾ ਆ। ਸੋ ਅਵਲ ਜਿਹੜਾ ਆ ਉਹ ਲੈਗ ਗਾਰਡ ਜਿਹੜਾ ਆ ਉਹਦੇ ਡਾਊਟ ਆ, 5 ਲੈਗ ਗਾਰਡਸ ਹੈਗੇ ਆ ਜਿਨ੍ਹਾਂ ਵਿੱਚੋਂ ਇੱਕ ਚੂਜ਼ ਕਰਨਾ ਆ। ਸੋ ਵੈਸੇ ਇਹਦੇ ਵਿੱਚ ਬਲੈਕ ਲੱਗਾ ਹੋਇਆ ਆ ਪਰ ਅਵਲ ਕਰੋਮ ਲਵਾਉਣਾ ਚਾਹੁੰਦਾ ਆ, ਸੋ ਅਸੀਂ ਕਰੋਮ ਲਗਵਾ ਕੇ ਬਾਈਕ ਮੰਗਵਾਈ ਆ। ਦੇਖਾਂਗੇ ਜੇ ਕਰੋਮ ਪਸੰਦ ਆ ਗਿਆ ਤਾਂ ਕਰੋਮ, ਨਹੀਂ ਤਾਂ ਫਿਰ ਬਲੈਕ ਨਾਲ ਹੀ ਲੈ ਲਾਂਗੇ। ਅਵਲ ਤੋਂ ਵੇਟ ਨਹੀਂ ਹੋ ਰਹੀ ਹੁਣ, ਅਵਲ ਦਾ ਹੈਗਾ ਵੀ ਫਟਾਫਟ ਬੁਲਟ ਆ ਜਾਏ ਤਾਂ ਮੈਂ ਸਵਾਰੀ ਕਰਾਂ। ਕਿਉਂ ਅਵਲ? ਵਾਹਵਾ ਚਿਰ ਦੀ ਐਕਸਾਈਟਮੈਂਟ ਹੀ, ਹੁਣ ਅੱਜ ਆਪਣਾ ਚਲਾਵਾਂਗੇ।
ਸੋ ਉਨੀ ਦੇਰ ਆਪਾਂ ਚਿਲ ਕਰ ਰਹੇ ਹਾਂ ਜਿੰਨੀ ਦੇਰ ਤੱਕ ਬਾਈਕ ਸਾਡੇ ਕੋਲ ਨਹੀਂ ਪਹੁੰਚਦੀ ਪੇਪਰਸ ਰੈਡੀ ਹੋ ਰਹੇ ਆ ਗੱਡੀ ਦੇ ਉਦੋਂ ਤੱਕ ਮੈਂ ਤੁਹਾਨੂੰ ਆਪਣਾ ਫੇਵਰੇਟ ਕਲਰ ਦਿਖਾਉਂਦਾ ਹਾਂ ਜਿਹੜੇ ਇੱਥੇ ਬਾਈਕਸ ਲੱਗੇ ਆ ਉਹਨਾਂ 'ਚ ਇੱਕ ਮੇਰਾ ਫੇਵਰੇਟ ਕਲਰ ਆ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਲੌਗ 'ਚ ਦਿਖਾ ਚੁੱਕਾ ਹਾਂ ਪਿੱਛੇ ਉਹਦੇ ਨਾਲ ਇੱਕ ਹੋਰ ਆ ਜਿਹੜਾ ਸ਼ੇਡ ਮੈਨੂੰ ਪਸੰਦ ਆ ਉਹ ਮੈਂ ਵੈਸੇ ਤੁਹਾਨੂੰ ਦੱਸਦਾ ਹਾਂ ਅਤੇ ਜਿਹੜਾ ਇੱਥੇ ਖੜ੍ਹਾ ਆ ਉਹ ਮੈਂ ਤੁਹਾਨੂੰ ਦਿਖਾਉਂਦਾ ਹਾਂ ਸੋ ਆਹ ਕਲਰ ਆ ਜੀ ਆਹ ਬਾਈਕ ਦਾ ਸ਼ੇਡ ਮੈਨੂੰ ਬਹੁਤ ਪਸੰਦ ਆ ਜੇ ਮੈਂ ਲੈਣਾ ਹੁੰਦਾ ਮੇਰੀ ਚੋਇਸ ਹੁੰਦੀ ਤਾਂ ਸ਼ਾਇਦ ਮੈਂ ਇਹ ਪਸੰਦ ਕਰਦਾ ਜਾਂ ਫਿਰ ਇੱਕ ਹੋਰ ਹੈਗਾ ਆ ਸਟੈਲਥ ਬਲੈਕ ਉਹਦੇ 'ਚ ਰੈੱਡ ਕਲਰ ਦੀ ਜਿਹੜੀ ਆ ਉਹ ਟ੍ਰਿਮਿੰਗ ਹੈਗੀ ਆ ਆਹ ਸ਼ੇਡ ਵੀ ਮੈਨੂੰ ਚੰਗਾ ਲੱਗਿਆ ਆ ਮੈਨੂੰ ਕਲਰਸ ਚੰਗੇ ਲੱਗਦੇ ਆ ਅਸੀਂ ਦੋਨੋਂ ਬਾਈਕ ਖੜ੍ਹੀਆਂ ਕਰ ਲਈਆਂ ਸਿਰਫ ਲੈਗ ਗਾਰਡ ਕਰਕੇ ਇਹਦੇ 'ਚ ਹੈਗਾ ਕਰੋਮ ਇਹਦੇ 'ਚ ਹੈਗਾ ਬਲੈਕ ਹੁਣ ਪਤਾ ਨਹੀਂ ਅਵਲ ਕਿਹੜਾ ਚੰਗਾ ਲੱਗ ਰਿਹਾ ਆ ਬਲੈਕ ਕਿ ਕਰੋਮ ਕਰੋਮ ਵੀ ਠੀਕ ਲੱਗ ਰਿਹਾ ਵੈਸੇ ਇਹਦੇ ਵਿੱਚ ਕਰੋਮ ਦੀ ਜਿਹੜੀ ਆ ਡਿਟੇਲਿੰਗ ਹੈਗੀ ਆ ਇਹ ਜ਼ਿਆਦਾ ਕਲੀਅਰਲੀ ਨਜ਼ਰ ਆਉਂਦੀ ਆ ਬਲੈਕ 'ਚ ਜਿਹੜੀ ਆ ਉਹ ਇੰਨੀ ਪ੍ਰੋਮੀਨੈਂਟ ਨਹੀਂ ਹੈਗੀ ਕਿਹੜਾ ਸਹੀ ਲੱਗਦਾ ਇਹਨਾਂ 'ਚੋਂ ਕਰੋਮ ਕਿ ਬਲੈਕ ਕਰੋਮ ਠੀਕ ਆ ਚਲੋ ਠੀਕ ਆ ਚਲੋ ਠੀਕ ਚਲੋ ਜੀ ਕਰੋਮ ਦੀਆਂ ਵੋਟਾਂ ਵੱਧ ਗਈਆਂ ਨੇ ਸੋ ਕਰੋਮ ਹੀ ਫਾਈਨਲ ਕਰ ਲਿਆ ਕਰੋਮ ਹੀ ਠੀਕ ਆ ਫਿਰ ਕਰੋਮ ਹੀ ਠੀਕ ਆ ਜਿਹੜੀ ਬਾਈਕ ਅਸੀਂ ਸਿਲੈਕਟ ਕੀਤੀ ਆ ਵੱਲੋਂ ਦੀ ਇੱਕ ਵਾਰੀ ਬਿਲਿੰਗ ਤੋਂ ਪਹਿਲਾਂ ਟੈਸਟ ਰਾਈਡ ਕਰਕੇ ਦੇਖਣ ਲੱਗਾ ਆ ਹੁਣ ਮੈਂ ਟੈਸਟ ਰਾਈਡ ਕਰਕੇ ਦੇਖਣ ਲੱਗਾ ਹਾਂ ਸੋ ਦੋਵਾਂ 'ਚ ਤਸੱਲੀ ਹੋ ਜਾਏਗੀ ਅਤੇ ਫਿਰ ਆਪਾਂ ਬਿਲਿੰਗ ਕਰਾ ਦੇਣੀ ਆ ਠੀਕ ਹੈ ਕੋਈ ਲੱਗ ਨਹੀਂ ਰਹੀ ਕਮੀ ਇੰਸ਼ੋਰੈਂਸ ਤਿਆਰ ਹੋ ਰਹੀ ਆ ਟਾਈਮ ਇਸ ਕਰਕੇ ਲੱਗ ਗਿਆ ਕਿਉਂਕਿ ਪਹਿਲਾਂ ਬਾਈਕ ਫਾਈਨਲ ਨਹੀਂ ਸੀ ਕੀਤੀ ਬਾਈਕ ਫਾਈਨਲ ਹੋਣ ਤੋਂ ਬਾਅਦ ਚੈਸੀ ਨੰਬਰ ਪੈਣਾ ਸੀ ਇੰਜਨ ਨੰਬਰ ਪੈਣਾ ਸੀ ਤਾਂ ਨਹੀਂ ਤੇਰੇ ਕੋਲ ਹਵਾ ਸੋਣੀ ਸੱਤ ਸੋਣਾ ਤੇਰਾ ਪਰੇਸ਼ਾਨ ਕਰ ਜਾਣਾ ਸੀ ਪਰ ਹੁਣ ਲੱਗਦਾ ਆ ਅਵਲ ਆਪਣੇ ਫਰੈਂਡ ਦੀ ਬਰਥਡੇ ਪਾਰਟੀ 'ਤੇ ਇੱਥੋਂ ਸਿੱਧਾ ਹੀ ਜਾਊਗਾ ਹੁਣ ਇਹ ਨਹੀਂ ਪਤਾ ਵੀ ਬੁਲਟ ਲੈ ਕੇ ਜਾਂਦਾ ਹੈ ਕਿ ਨਹੀਂ ਜਾਂਦਾ ਜੇ ਤਾਂ ਇਹਨੇ ਬਰਥਡੇ ਵਾਲੇ ਦਿਨ ਹੀ ਦਿਖਾਉਣਾ ਆ ਆਪਣੇ ਫਰੈਂਡਸ ਨੂੰ ਫਿਰ ਤਾਂ ਸ਼ਾਇਦ ਉੱਦਾਂ ਹੀ ਲੈ ਕੇ ਜਾਊਗਾ ਜੇ ਉਹ ਇਹਦੇ ਮਾਈਂਡ 'ਚ ਨਾ ਹੋਇਆ ਤਾਂ ਫਿਰ ਭਾਵੇਂ ਅੱਜ ਲੈ ਜੇ ਲੈਟਸ ਸੀ ਕੀ ਹੁੰਦਾ ਹੈ ਫਾਈਨਲੀ ਅਵਲ ਜਿਹੜਾ ਆ ਮਾਸਟਰ ਆਫ ਬੁਲਟ ਬਣ ਗਿਆ ਆ ਓਨਰ ਮੈਂ ਆ ਪਰ ਮਾਸਟਰ ਇਹ ਆ ਸੋ ਇਹ ਲੜਕਾ ਜੀ ਕੁਨਾਲ ਇਹਨੇ ਬਹੁਤ ਵਧੀਆ ਡੀਲ ਕੀਤਾ ਆ ਸਾਨੂੰ ਫਾਈਨਲੀ ਚਾਬੀ ਅਵਲ ਦੇ ਹੱਥਾਂ 'ਚ ਪਰ ਇਹ ਲੱਗਣੀ ਨਹੀਂ ਆ ਲੱਗਣ ਵਾਲੀ ਆਹ ਆ ਸੋ ਅਵਲ ਐਨੀਥਿੰਗ ਟੂ ਸੇ ਬੜੀ ਚਿਰ ਦੀ ਚਾਬੀ ਫੜਨੀ ਸੀ ਅੱਜ ਚਲੋ ਵਾਹਵਾ ਟਾਈਮ ਬਾਅਦ ਆਇਆ ਟਾਈਮ ਅਵਲ ਹੁਣ ਦੁੱਖ ਦੁੱਖ ਕਰੂਗਾ ਠੀਕ ਹੈ ਸਲੈਂਸਰ ਪਾਉਣਾ ਪੈਣਾ ਪਹਿਲਾਂ ਸਲੈਂਸਰ ਵੀ ਪਾ ਦਾਂਗੇ ਮੋਡੀਫਿਕੇਸ਼ਨ ਵੱਲ ਇਹਦੀ ਪੂਰੀ ਤਿਆਰੀ ਹੈਗੀ ਹੈ ਵੀ ਇਹਦੀਆਂ ਚੀਜ਼ਾਂ ਬਦਲਾ ਦਈਏ ਇਹਨੂੰ ਕਿਹਾ ਵੀ ਅਜੇ ਚਲਾ ਦੋ ਚਾਰ ਦਿਨ ਬਾਅਦ ਫਿਰ ਦੇਖਾਂਗੇ ਮੋਡੀਫਿਕੇਸ਼ਨ ਦਾ ਵੀ ਸੋ ਅਵਲ ਨੂੰ ਮੁਬਾਰਕਾਂ ਥੈਂਕ ਯੂ ਚਲ ਡਿਲੀਵਰੀ ਹੋ ਗਈ ਅਸੀਂ ਹੁਣ ਬਾਈਕ ਆਉਣ ਲੱਗੀ ਅਵਲ ਦੀ ਰੋਡ 'ਤੇ ਉਧਰ ਜੂਗਾ ਜਿਹੜੀ ਪਾਰਟੀ 'ਤੇ ਅੱਜ ਇਹਨੇ ਜਾਣਾ ਆ ਉੱਥੇ ਨਹੀਂ ਲੈ ਕੇ ਚੱਲਿਆ ਕਿ ਮੈਂ ਪਰਸੋਂ ਹੀ ਲੈ ਕੇ ਜਾਊਗਾ ਆਪਣੀ ਬਰਥਡੇ ਪਾਰਟੀ 'ਤੇ ਆ ਜਾ ਰਿਹਾ ਜੀ ਅਵਲ
सवारी पर। सो दोस्तों इतने ही अज का ब्लॉग जोड़ा आ खत्म करते हैं। पूरा ब्लॉग जोड़ा आ वो बुलट न समर्पित करते हैं, अबल के बुलट न सबसक्राइब कर लो चैनल, शेयर करो। चंगा जी, मिलते हैं अगले ब्लॉग में।